नमस्कार, सत श्री अकाल। मैं एस्ट्रोलॉजर मनीषा कौशिक थोड़ा सारिया दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत करती हूँ। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूँगी दिन दा पंचांग ते राशिफल। सब तो पहला अज दा पंचांग। अज है 23 मार्च 2024 ते दिन है शनिवार यानी सैटरडे। शुक्ल पक्ष त्रयोदशी तिथि रहेगी सवेर के 7:17 तक। अज गंडमूल नहीं है, अज पंचक भी नहीं है। अज राहुकाल की गल करिए सवेर के 9:23 तो लैके सवेर के 10:55 तक का समा जड़ा है वह राहुकाल का है। एक होर इनऑस्पिशियस टाइम जिन्हों की यमगंधम काल कहते हैं, जिद भी कोई जरूरी काम करना हो, कोई इंपोर्टेंट डिसीजन लेना हो, जो अवॉयड कर दिता जाए तो बेहतर होंगे। आ समा रहेगा दोपहर के 1:57 तो लैके दोपहर के 3:29 तक। उनसे जरूरी काम करना है तो दिन का शुभ समा भी पता होना चाहिए, वो भी दस रही हूँ, जरूर नोट करना है। अज दिन का सब तो शुभ समा जोड़ा है वह रहेगा दोपहर के 3:30 तो लैके शाम के 5:01 तक। हम गल करांगे राशिफल की। एरीज यानी मेष राशि वालों, जो सेहत के प्रति तुम अच्छ कॉन्शियस रहो, थोड़ा जा पहला नालों थोड़ा जा होर ज़्यादा एफर्ट अज किया जाए तो सेहत सच्ची वधिया रह सकती है। अज कई मौके मिलेंगे कि तुसी अपनी सेहत के प्रति जिवें तुसी चंगा अपना रूटीन मेनटेन किया होया है उहदे बारे तुसी अपने आस पास वालों भी थोड़ा जा होर अटेंटिव या इंस्पायर कर सको। प्रोफेसनल फ्रंट से स्थितियां जड़िया ने तुहाडे वास्ते मजबूत नज़र आ रही ने। इनफैक्ट जोड़ा है वह अकैडमिक फ्रंट से स्टूडेंट जोड़े है वह पहला नालों बेहतर परफॉर्म कर पाएंगे। हाँ, अच्छे तो लाइफ पार्टनर में थोड़े स्पाउस में थोड़े को किसी गल पिछे शिकायत हो सकती है। कोशिश करनी है कि उन्होंने गल सुननी है, सुननी है, इस करके नहीं होता जवाब देना है, बल्कि जो भी चीज़ उन्होंने अंदर चल रही है, उन्होंने परेशान कर रही है, उनके बारे सल्यूशन कटिया जाए कि अपने नेचर से थोड़े बहुत चेंजेस करने पैदे हैं तो क्यों नहीं। अज लकी नंबर थोड़ा रहेगा 8, लकी कलर रहेगा ग्रे। तो उपाय की करने, गणेश जी को 11 इलायचियाँ ते 2 पान के पत्ते अर्पण करना तो वास्ते रहेगा सब तो शुभ। टॉरस यानी वृषभ राशि वालों वास्ते खर्चियां कंट्रोल करन वास्ते वधिया दिन नजर आ रहा है। हले तो महीने के कुछ दिन होर पए ने, इस करके हले भी जड़ा है वो एफर्ट्स किए जा सकते हैं कि अपने फाइनेंसिस नू मैनेज कर लिया जाए। कोई फैमिली गैट टूगैदर होने की भी संभावना बनती हुई नज़र आ रही है। तो स्टूडेंट्स नू किसी एक पर्टिकुलर सब्जेक्ट नू लैके जो डाउट चल रहे थी, अज उत्थे तुहानूं कॉन्फिडेंस भी मिलेगा ते नाल नाल डाउट्स भी तुहाडे क्लीयर हो सकते हैं। मैरिटल लाइफ विच कोई परेशानी आ रही सीगी ते ओह हुण दूर होएगी। अज लकी नंबर तो डर रहेगा 3, लकी कलर रहेगा येलो। तो तुसी उपाय की करना, जरूरतमंद लोगों च जो 11 थैली दुध वंडिया जाए तो दिन होर भी खास बन सकता। जेमिनाई यानी मिथुन राशि वालों नूं खर्चा कंट्रोल करना थोड़ा जिहा औखा लग सकता है। कितों ना कितों कोई इंपोर्टेंट काम भी तुहानूं टालना पै सकता है। अज जिहड़ा है ओवरऑल जे गल करिए एक्साइटमेंट या एनर्जी की तुहानूं बिल्कुल कमी महसूस नहीं होएगी। हैल्थ ते फिटनेस तुसीं मेनटेन करके रखोगे। हाँ, ड्राइविंग करते वक्त अपना फोकस बना के रखना जरूरी होएगा, तो नहीं तो कितने ना कितने कोई प्रॉब्लम्स का सामना करना पै सकता है। अज लकी नंबर तुहाडा रहेगा 5, लकी कलर रहेगा ब्राउन। तो तुसीं उपाय की करना, काले कुत्ते नूं दुध च रोटी चूर के जे पाई जावे ते दिन होर भी वधिया बन सकदा। कैंसर यानी कर्क राशि वालों नूं अज जिहड़ा है हेल्थ तों लैके तुसीं पहलां नालों ज़्यादा अटेंटिव होवोगे। कुछ नवें कदम भी तुसीं उठा सकते हो, कुछ स्टैप्स जिहड़ी है अपनी हेल्थ नूं होर बेहतर करन वास्ते तुसीं अज प्लान कर सकते हो। कोई प्रोजेक्ट जिहड़ा है वह टाइम ते पूरा तुसीं कर पाओगे। अपने बॉसिस कोलों वाहवाही भी लै सकते हो। कोई करीबी लोगों नाल अज मुलाकात की जा सकती है। इनफैक्ट बिजनेस फ्रंट के उत्ते कोई इंपोर्टेंट मीटिंग भी अज रखी जा सकती है। जिहड़े न्यूली वेड्स ने, न्यूली मैरिड कपल्स ने, वो अज कोई स्पेशल आउटिंग भी प्लान कर सकते हैं। अज लकी नंबर तो डर रहेगा 8, लकी कलर रहेगा मजेंटा। तो तुसी उपाय की करना है, किसी भी धर्मशाला च अपनी श्रद्धा अनुसार जे दुध का दान दिता जाए तो दिन होर भी वधिया बन सकता। लियो यानी सिंह राशि वालों वास्ते फाइनैशियल फ्रंट हम स्टेबल हों नज़र आ रहा है। पैसे को लेकर तो टेंशन नहीं होनी चाहिए, पर हाँ कोई खरीदो फरोख्त करनी है तो थोड़ा जहा इंतजार कर समझदारी होएगी। करियर फ्रंट के उत्ते भी ग्रोथ के संकेत हम मिलते हुए नज़र आ रहे हैं। जो लोग जॉब चेंज करना चाह रहे हैं उन्होंने कोई चंकी जॉब्स वास्ते इंटरव्यू वास्ते कॉल्स आ सकदियां ने। अपने कॉन्फिडेंस को बना के रखना, अपने मोरल में उच्चा रखना। फैमिली दे सपोर्ट दी भी एक्सपेक्टेशन तुसी रख सकते हो। खासकर लाइफ च कोई वड्डा डिसीजन लेना चाहते हो तो फैमिली तुहाडी जरूर सपोर्टिव होएगी।
ਕੋਈ ਰੋਡ ਟ੍ਰਿਪ ਤੇ ਜਾਣ ਦੇ ਚਾਂਸਸ ਵੀ ਬੰਦੇ ਹੋਏ ਨਜ਼ਰ ਆ ਰਹੇ ਨੇ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 9 ਲੱਕੀ ਕਲਰ ਰਹੇਗਾ ਵਾਈਟ ਤੇ ਤੁਸੀਂ ਪਾਏ ਕੀ ਕਰਨਾ ਗਾਇਤਰੀ ਮੰਤਰ ਦਾ ਜਾਪ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਜਿਹੜੇ ਲੋਕੀ ਕਾਫੀ ਲੰਬੇ ਸਮੇਂ ਤੋਂ ਕਿਸੇ ਬਿਮਾਰੀ ਨਾਲ ਜੂਝ ਰਹੇ ਸੀਗੇ ਜਾਂ ਹੈਲਥ ਇਸ਼ੂਜ਼ ਤੁਹਾਨੂੰ ਪਰੇਸ਼ਾਨ ਕਰ ਰਹੇ ਸੀ ਤੇ ਅੱਜ ਦਾ ਦਿਨ ਤੁਹਾਨੂੰ ਰਾਹਤ ਦੀ ਸਾਹ ਮਿਲੇਗੀ ਅਲਟੀਮੇਟਲੀ ਜਿਹੜੀ ਹੈ ਸਿਹਤ ਹੁਣ ਇੰਪਰੂਵਮੈਂਟ ਵੱਲ ਵੱਧਦੀ ਹੋਈ ਨਜ਼ਰ ਆ ਰਹੀ ਹੈ ਫੈਮਿਲੀ 'ਚ ਜਿਹੜਾ ਹੈ ਸੈਟਿਸਫਾਈਂਗ ਮਾਹੌਲ ਰਹੇਗਾ ਇੱਕ ਦੂਜੇ ਨੂੰ ਲੈ ਕੇ ਕੋਈ ਗਿਲੇ ਸ਼ਿਕਵੇ ਚੱਲ ਵੀ ਰਹੇ ਸੀਗੇ ਮਨ ਮੁਤਾਬਕ ਚੱਲ ਰਿਹਾ ਸੀ ਤੇ ਦੂਰ ਹੋਏਗਾ ਅੱਜ ਜਿਹੜਾ ਹੈ ਤੁਹਾਨੂੰ ਆਪਣੇ ਪਾਰਟਨਰ ਦਾ ਆਪਣੇ ਲਾਈਫ ਪਾਰਟਨਰ ਦੇ ਇਮੋਸ਼ਨਸ ਦਾ ਖਿਆਲ ਰੱਖਣਾ ਜ਼ਰੂਰੀ ਹੋਏਗਾ ਕੋਈ ਪ੍ਰੋਪਰਟੀ ਤੁਸੀਂ ਲੈਣਾ ਚਾਹੁੰਦੇ ਹੋ ਤੇ ਪ੍ਰੋਪਰਟੀ ਦੇ ਡਾਕੂਮੈਂਟਸ ਨੂੰ ਪਹਿਲਾਂ ਵੈਰੀਫਾਈ ਕਰਨਾ ਜ਼ਰੂਰੀ ਹੋਏਗਾ ਬਿਆਨਾ ਦੇਣ ਤੋਂ ਪਹਿਲਾਂ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11 ਲੱਕੀ ਕਲਰ ਰਹੇਗਾ ਔਰੇਂਜ ਤੇ ਤੁਸੀਂ ਉਪਾਏ ਕੀ ਕਰਨੇ ਗਊ ਨੂੰ ਗੇਹੂੰ ਦੀ ਰੋਟੀ ਦੇ ਉੱਤੇ ਗੁੜ ਰੱਖ ਕੇ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਫਿਸ ਵਿੱਚ ਚੈਲੰਜਸ ਦਾ ਸਾਹਮਣਾ ਕਰਨਾ ਪੈ ਸਕਦਾ ਜਿਹੜੇ ਲੋਕ ਵਰਕ ਫਰੋਮ ਹੋਮ ਕਰ ਰਹੇ ਨੇ ਉਹਨਾਂ ਨੂੰ ਅੱਜ ਲੇਟ ਆਵਰਸ 'ਚ ਵੀ ਕੰਮ ਕਰਨਾ ਪੈ ਸਕਦਾ ਘਰੇ ਕੋਈ ਰੈਨੋਵੇਸ਼ਨ ਦਾ ਕੰਮ ਤੁਸੀਂ ਪਲਾਨ ਕੀਤਾ ਸੀਗਾ ਜਾਂ ਕਰਾਉਣਾ ਚਾਹ ਰਹੇ ਸੀ ਜਾਂ ਚੱਲ ਰਿਹਾ ਸੀ ਉਹਦੇ ਵਿੱਚ ਕੁਛ ਨਾ ਕੁਛ ਚੇਂਜਸ ਆਉਣਗੇ ਵਕੇਸ਼ਨ ਪਲਾਨਸ ਵੀ ਬਣ ਸਕਦੇ ਨੇ ਇਸ ਕਰਕੇ ਆਪਣੇ ਟਰੈਵਲ ਆਈਟਨਰੀ ਨੂੰ ਤਿਆਰ ਜ਼ਰੂਰ ਰੱਖਣਾ ਚਾਹੀਦਾ ਜਿਹੜੇ ਲੋਕ ਸਿੰਗਲਸ ਨੇ ਉਹਨਾਂ ਦੀ ਗੱਲਬਾਤ ਕਿਤੇ ਸ਼ੁਰੂ ਹੋ ਸਕਦੀ ਹੈ ਆਲਰੇਡੀ ਕਿਤੇ ਗੱਲਬਾਤ ਚੱਲ ਰਹੀ ਹੈ ਅਤੇ ਥੋੜ੍ਹਾ ਜਿਹਾ ਸਮੇਂ ਜਿਹੜਾ ਹੈ ਇੱਕ ਦੂਜੇ ਨਾਲ ਹੋਰ ਸਪੈਂਡ ਕਰਨਾ ਚਾਹੀਦਾ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5 ਲੱਕੀ ਕਲਰ ਰਹੇਗਾ ਗ੍ਰੀਨ ਅਤੇ ਤੁਸੀਂ ਉਪਾਏ ਕੀ ਕਰਨੇ ਕਿਸੇ ਵੀ ਬਲਾਈਂਡ ਸਕੂਲ 'ਚ ਫਲੇਵਰਡ ਮਿਲਕ ਵੰਡਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਿਹਤ ਦੇ ਮਾਮਲੇ 'ਚ ਕਿਸੇ ਵੀ ਪ੍ਰਕਾਰ ਦੀ ਲਾਪਰਵਾਹੀ ਨਹੀਂ ਹੋਣੀ ਚਾਹੀਦੀ ਕੋਈ ਆਊਟਿੰਗ ਜਿਹੜੀ ਹੈ ਆਊਟਿੰਗ 'ਚ ਜਿਹੜਾ ਵੀ ਕੋਈ ਖਰਚਾ ਤੁਹਾਡਾ ਹੋ ਰਿਹਾ ਹੈਗਾ ਉਹ ਕੋਈ ਸਪੈਸ਼ਲੀ ਜੇ ਤੁਸੀਂ ਕਿਸੇ ਨਾਲ ਟਰੈਵਲ ਕਰ ਰਹੇ ਹੋ ਗਰੁੱਪ 'ਚ ਟਰੈਵਲ ਕਰ ਰਹੇ ਹੋ ਤਾਂ ਤੁਹਾਨੂੰ ਘੱਟੋ ਘੱਟ ਬਿਲਸ ਦੀ ਟੈਨਸ਼ਨ ਨਹੀਂ ਹੋਏਗੀ ਫਾਈਨੈਂਸ਼ੀਅਲ ਬਰਡਨ ਅੱਜ ਨਹੀਂ ਵਧੇਗਾ 11 ਦੋਸਤਾਂ ਤੋਂ ਕੋਲੋਂ ਕੋਈ ਇਨਵੀਟੇਸ਼ਨ ਵੀ ਆਉਣ ਦੇ ਚਾਂਸਿਸ ਅੱਜ ਨਜ਼ਰ ਆ ਰਹੇ ਨੇ ਅਤੇ ਜਿਹੜਾ ਸਟੱਡੀ ਫਰੰਟ ਦੇ ਉੱਤੇ ਤੁਸੀਂ ਬੇਫਜ਼ੂਲ ਦਾ ਸਟ੍ਰੈਸ ਪਾਇਆ ਹੋਇਆ ਸੀ ਲੋਡ ਲਿੱਤਾ ਹੋਇਆ ਸੀ ਉਹ ਕਿਸੇ ਦੀ ਮਦਦ ਨਾਲ ਅੱਜ ਹਲਕਾ ਹੋ ਸਕਦਾ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6 ਲੱਕੀ ਕਲਰ ਰਹੇਗਾ ਸਿਲਵਰ ਅਤੇ ਤੁਸੀਂ ਉਪਾਏ ਕੀ ਕਰਨਾ 10 ਸਾਲ ਤੋਂ ਛੋਟੀ ਕੰਜਕ ਨੂੰ ਜੇ ਲਾਲ ਅਤੇ ਹਰੇ ਰੰਗ ਦੀਆਂ ਚੂੜੀਆਂ ਪਵਾ ਕੇ ਪੈਰ ਛੂ ਕੇ ਆਸ਼ੀਰਵਾਦ ਲਿੱਤਾ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਐਕਸਰਸਾਈਜ਼ ਜ਼ਰੂਰੀ ਹੈ ਜੀ ਬਿਲਕੁਲ ਜ਼ਰੂਰੀ ਹੈ ਪਰ ਉਹਦੇ ਨਾਲ ਨਾਲ ਬਾਡੀ ਨੂੰ ਰੈਸਟ ਦੇਣਾ ਵੀ ਜ਼ਰੂਰੀ ਹੈ ਆਪਣੇ ਆਪ ਨੂੰ ਅੱਜ ਓਵਰ ਐਗਜ਼ਰਟ ਕਰਨ ਤੋਂ ਬਚਾਉਣਾ ਹੈ ਅਤੇ ਨਾਲ ਨਾਲ ਸਾਈਡ ਇਨਕਮ ਦੇ ਜ਼ਰੀਏ ਹੁਣ ਕਮਾਈ 'ਚ ਇਜਾਫਾ ਤੁਹਾਨੂੰ ਦੇਖਣ ਨੂੰ ਮਿਲੇਗਾ ਤੁਸੀਂ ਆਪਣੇ ਖਰਚਿਆਂ ਨੂੰ ਲੈ ਕੇ ਪਰੇਸ਼ਾਨ ਹੋ ਰਹੇ ਸੀ ਅਤੇ ਉਹਨਾਂ ਦਾ ਇੰਤਜ਼ਾਮ ਹੁਣ ਕਿਤੇ ਨਾ ਕਿਤੋਂ ਹੋਣਾ ਸ਼ੁਰੂ ਹੋ ਜਾਏਗਾ ਸਿਬਲਿੰਗਸ ਦੀ ਮਦਦ ਨਾਲ ਛੋਟੇ ਭੈਣ ਭਰਾ ਦੀ ਮਦਦ ਨਾਲ ਅੱਜ ਘਰੇ ਕੋਈ ਤੁਸੀਂ ਆਪਣੇ ਘਰ ਦੇ ਵੱਡਿਆਂ ਨੂੰ ਕਿਸੇ ਗੱਲ ਪਿੱਛੇ ਕਨਵਿੰਸ ਕਰਨ 'ਚ ਵੀ ਕਾਮਯਾਬ ਹੋਵੋਗੇ ਅਕੈਡਮਿਕ ਫਰੰਟ ਦੇ ਉੱਤੇ ਹੁਣ ਸਟੂਡੈਂਟਸ ਵਾਸਤੇ ਇੱਕ ਸਟੈਪ ਹੋਰ ਅੱਗੇ ਵਧਣ ਵਾਲਾ ਚਾਂਸ ਨਜ਼ਰ ਆ ਰਿਹਾ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2 ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ ਅਤੇ ਤੁਸੀਂ ਉਪਾਏ ਕੀ ਕਰਨਾ ਕਿਸੇ ਵੀ ਧਰਮ ਸਥਲ 'ਤੇ ਅਜੇ ਆਟਾ ਅਤੇ ਘਿਓ ਜਾ ਕੇ ਦੇ ਆਇਆ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕਿਸੇ ਤੋਂ ਲਿੱਤੀ ਜਿਵੇਂ ਕਿਸੇ ਨੇ ਤੁਹਾਡੇ ਨਾਲ ਅੱਜ ਫਿਟਨੈਸ ਦੀ ਸਲਾਹ ਸ਼ੇਅਰ ਕੀਤੀ ਹੈ ਤੁਹਾਨੂੰ ਜ਼ਰੂਰ ਸੁਣਨਾ ਹੈ ਅਤੇ ਉਹਦੇ ਉੱਤੇ ਅਮਲ ਕਰਨ ਦੀ ਵੀ ਕੋਸ਼ਿਸ਼ ਕਰਨੀ ਹੈ ਤੁਹਾਨੂੰ ਫਿਟਨੈਸ ਫਰੰਟ ਦੇ ਉੱਤੇ ਨਵੇਂ ਗੋਲਸ ਤੁਹਾਨੂੰ ਅਚੀਵ ਹੋ ਸਕਦੇ ਨੇ ਅੱਜ ਪੋਸਟਿੰਗ ਦੀ ਤੋਂ ਜੁੜੀ ਹੋਈ ਖਬਰ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚ ਸਕਦੀ ਹੈ ਘਰੇਲੂ ਜ਼ਿੰਮੇਵਾਰੀਆਂ ਦਾ ਬੋਝ ਹੁਣ ਹਲਕਾ ਹੋਏਗਾ ਕੋਈ ਫੈਮਿਲੀ ਮੈਂਬਰ ਹੀ ਇਹ ਜ਼ਿੰਮੇਵਾਰੀਆਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਵਾਲੰਟੀਅਰ ਕਰੇਗਾ ਜਿਹੜੇ ਲੋਕ ਸਿੰਗਲਸ ਨੇ ਉਹਨਾਂ ਦੀ ਕਿਸੇ ਲਾਈਕ ਮਾਈਂਡਿਡ ਸ਼ਖਸ ਨਾਲ ਮੁਲਾਕਾਤ ਹੋ ਸਕਦੀ ਹੈ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7 ਲੱਕੀ ਕਲਰ ਰਹੇਗਾ ਬੇਬੀ ਪਿੰਕ ਅਤੇ ਤੁਸੀਂ ਉਪਾਏ ਕੀ ਕਰਨਾ ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਇੱਕ ਘੱਟੋ ਘੱਟ ਇੱਕ ਟਾਈਮ ਦਾ ਖਾਣਾ ਜੇ ਭਰ ਪੇਟ ਭੋਜਨ ਕਰਾ ਦਿੱਤਾ ਘੱਟੋ ਘੱਟ ਇੱਕ ਟਾਈਮ ਦਾ ਖਾਣਾ ਜਿਹੜਾ ਹੈ ਉਹ ਭਰ ਪੇਟ ਖਵਾ ਦਿੱਤਾ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਵਰਕ ਪਲੇਸ ਦੇ ਉੱਤੇ ਥੋੜ੍ਹਾ ਜਿਹਾ ਸਮਝਦਾਰੀ ਨਾਲ ਚੱਲਣ ਵਾਲਾ ਦਿਨ ਹੈ ਥੋੜ੍ਹੀ ਕੇਅਰਫੁਲ ਅਪਰੋਚ ਹੋਣ ਦੀ ਜ਼ਰੂਰਤ ਹੈ ਬਲੇਮ ਗੇਮ ਨਾਲ ਮੂਡ ਖਰਾਬ ਹੋ ਸਕਦਾ ਘਰੇ ਕਿਸੇ ਐਲੀਜੀਬਲ ਦੇ ਵਿਆਹ ਦੀ ਗੱਲਬਾਤ ਚੱਲ ਰਹੀ ਸੀ ਅਤੇ ਉਹਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਤੋਂ ਜੁੜੀ ਹੋਈ ਡਿਸਕਸ਼ਨ ਅੱਜ ਸ਼ੁਰੂ ਹੋ ਸਕਦੀਆਂ ਨੇ ਅੱਜ ਜਿਹੜਾ ਹੈ ਕੋਈ ਚੈਲੰਜਸ ਤੁਹਾਨੂੰ ਫੇਸ ਕਰਨੇ ਪੈਂਦੇ ਨੇ ਅਤੇ ਆਪਣੇ ਐਂਥੂਜ਼ੀਆਜ਼ਮ ਨੂੰ ਆਪਣੇ ਜੋਸ਼ ਨੂੰ ਆਪਣੇ ਜਨੂੰਨ ਨੂੰ ਜ਼ਰੂਰ ਜਿਹੜਾ ਹੈ ਉਹ ਅੱਗੇ ਵਧਾਉਣਾ ਪੜ੍ਹਾਈ ਵਿੱਚ ਸਟੂਡੈਂਟਸ ਨੂੰ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2 ਲੱਕੀ ਕਲਰ ਰਹੇਗਾ ਪੀਚ ਅਤੇ ਤੁਸੀਂ ਉਪਾਏ ਕੀ ਕਰਨਾ ਪੀਲੇ ਰੰਗ ਦਾ ਰੁਮਾਲਾ ਸਪੈਸ਼ਲੀ ਗੁਰਦੁਆਰਾ ਸਾਹਿਬ ਜਾ ਕੇ ਚੜ੍ਹਾ ਕੇ ਜ਼ਰੂਰ ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ
ਕੋਈ ਵੱਡੀ ਖਰੀਦਾਰੀ ਅੱਜ ਜਿਹੜੀ ਹੈ ਉਹ ਪਲਾਨ ਕੀਤੀ ਜਾ ਸਕਦੀ ਹੈ, ਕੋਈ ਨਵਾਂ ਪ੍ਰੋਜੈਕਟ ਜਿਹੜਾ ਤੁਹਾਨੂੰ ਆਫਿਸ 'ਚ ਮਿਲ ਰਿਹਾ ਸੀਗਾ ਉਦੋਂ ਜ਼ਰੂਰੀ ਹੋਈ ਤਿਆਰੀਆਂ ਜਾਂ ਪ੍ਰੈਪਅਪ ਕਰਨ ਵਾਸਤੇ ਅੱਜ ਦਿਨ ਖਾਸ ਰਹੇਗਾ। ਘਰੇਲੂ ਮਾਹੌਲ ਵਿੱਚ ਵੀ ਤੁਹਾਨੂੰ ਪੋਜ਼ਿਟਿਵ ਚੇਂਜਸ ਦੇਖਣ ਨੂੰ ਮਿਲਣਗੇ। ਅੱਜ ਆਪਣੇ ਲਾਈਫ ਪਾਰਟਨਰ ਨੂੰ ਕਿਸੇ ਗੱਲ ਪਿੱਛੇ ਕਨਵਿੰਸ ਕਰਨਾ ਥੋੜ੍ਹਾ ਜਿਹਾ ਔਖਾ ਰਹੇਗਾ, ਇਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਆਪਣੇ ਬੈਸਟ ਦੇਣੀ ਹੈ ਅਤੇ ਨਾਲੇ ਲੋਅ ਪ੍ਰੋਫਾਈਲ ਹੋ ਕੇ ਚੱਲਣਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਬਰਾਊਨ, ਅਤੇ ਤੁਸੀਂ ਉਪਾਏ ਕੀ ਕਰਨਾ ਹੈ। ਆਪਣੇ ਰਾਈਟ ਹੈਂਡ ਵਿੱਚ ਜੇ ਹਰੇ ਰੰਗ ਦਾ ਧਾਗਾ ਜਾਂ ਹਰੇ ਰੰਗ ਦਾ ਰਿਸਟਬੈਂਡ ਤੁਸੀਂ ਪਾ ਕੇ ਰੱਖੋ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ ਹੈ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।